ਹਾਂਜੀ ਦੋਸਤੋ, ਮੈਂ ਆਸ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਗੱਲ ਕਰਾਂਗੇ ਜੱਟਾਂ ਦੇ ਜਹੋਲ ਗੋਦ ਬਾਰੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ ਅਤੇ ਸਬਸਕ੍ਰਾਈਬ ਵੀ ਕਰ ਲਵੋ। ਸ਼ੁਰੂ ਕਰੀਏ। ਜਹੋਲ, ਜੱਟ, ਗੁੱਜਰ ਅਤੇ ਅਹੀਰ ਤਿੰਨੇ ਜਾਤੀਆਂ ਮੱਧ ਏਸ਼ੀਆ ਦੇ ਸ਼ਖਸਤਾਨ ਖੇਤਰ ਤੋਂ ਵੱਖ ਵੱਖ ਸਮੇਂ ਵੱਖ ਵੱਖ ਕਬੀਲਿਆਂ ਦੇ ਰੂਪ ਵਿੱਚ ਆਏ ਹਨ। ਜੱਟ ਤਾਂ ਈਸਵੀ ਸੰਨ ਤੋਂ ਵੀ 1000 ਸਾਲ ਪਹਿਲਾਂ ਮਹਾਂਭਾਰਤ ਦੇ ਯੁੱਧ ਸਮੇਂ ਭਾਰਤ ਵਿੱਚ ਆ ਚੁੱਕੇ ਸਨ। ਜੱਟ ਕਬੀਲਿਆਂ ਨੇ ਮਹਾਂਭਾਰਤ ਦੇ ਯੁੱਧ ਵਿੱਚ ਵੀ ਹਿੱਸਾ ਲਿਆ ਸੀ। ਅਹੀਰ ਅਤੇ ਗੁੱਜਰ ਜੱਟਾਂ ਤੋਂ ਮਗਰੋਂ ਆਏ ਹਨ। ਜੌਲ ਜੱਟਾਂ ਦਾ ਮਹਾਂਭਾਰਤ ਦੇ ਸਮੇਂ ਦਾ ਹੀ ਇੱਕ ਪੁਰਾਣਾ ਕਬੀਲਾ ਹੈ। ਇਸ ਕਬੀਲੇ ਦਾ ਮੋਢੀ ਜੌਲ ਸੀ। ਜੌਲ ਜਾਦੂ ਬੰਸੀ ਹਨ। ਇਹਨਾਂ ਦੇ ਵਡੇਰੀ ਰਾਜਾ ਗੱਜ ਨੇ 5ਵੀਂ ਸਦੀ ਈਸਵੀ ਵਿੱਚ ਗਜਨੀ ਸ਼ਹਿਰ ਦੀ ਨੀਂਹ ਰੱਖੀ। ਜੌਲ, ਲਾਲੀ ਆਦਿ ਜੱਟ ਕਬੀਲਿਆਂ ਦਾ ਅਫਗਾਨਿਸਤਾਨ ਦੇ ਇਸ ਇਲਾਕੇ ਵਿੱਚ 871 ਈਸਵੀ ਤੱਕ ਰਾਜ ਰਿਹਾ। ਆਖਰ ਮੁਸਲਮਾਨਾਂ ਦੇ ਹਮਲਿਆਂ ਤੋਂ ਤੰਗ ਆ ਕੇ ਇਹ ਲੋਕ ਕਸ਼ਮੀਰ, ਪੰਜਾਬ ਅਤੇ ਰਾਜਸਥਾਨ ਵੱਲ ਆ ਗਏ। ਜਾਦੂ ਬੰਸੀ ਸਲਵਾਨ ਗਜਨੀ ਛੱਡ ਕੇ ਆਪਣੇ ਭਾਈਚਾਰੇ ਨੂੰ ਨਾਲ ਲੈ ਕੇ ਭਾਰਤ ਵਿੱਚ ਆਇਆ। ਇਸ ਦੇ 15 ਪੁੱਤਰ ਸਨ। ਇਸ ਦੀ ਬੰਸ਼ ਵਿੱਚ ਕਈ ਨਵੇਂ ਗੋਤ ਪੈਦਾ ਹੋਏ। ਭੱਟੀ ਵੀ ਇਸ ਦੀ ਬੰਸ਼ ਵਿੱਚੋਂ ਹਨ। 12ਵੀਂ ਸਦੀ ਵਿੱਚ ਕੁਝ ਭੱਟੀ ਰਾਜ ਪ੍ਰਾਪਤ ਕਰਕੇ ਰਾਜਪੂਤ ਬਣ ਗਏ ਅਤੇ ਕੁਝ ਭੱਟੀ ਜੱਟ ਅਤੇ ਦਲਿਤ ਜਾਤੀਆਂ ਵਿੱਚ ਸ਼ਾਮਲ ਹੋ ਗਏ। ਰਾਜਪੂਤਾਂ ਅਤੇ ਜੱਟਾਂ ਦੇ ਵਡੇਰੇ ਇੱਕ ਹੀ ਹਨ, ਖੂਨ ਵੀ ਸਾਂਝਾ ਹੈ। ਪਸ਼ਾਵਰ ਦੇ ਨੇੜੇ ਜੌਲ ਕਿਲ੍ਹਾ ਬਹੁਤ ਮਜ਼ਬੂਤ ਸੀ। ਜੌਲ ਜੱਟਾਂ ਨੇ ਕਾਫੀ ਸਮਾਂ ਅਰਬਾਂ ਨੂੰ ਖੈਬਰ ਦਰੇ ਰਾਹੀਂ ਭਾਰਤ ਵਿੱਚ ਦਾਖਲ ਹੋਣੋਂ ਰੋਕੀ ਰੱਖਿਆ। ਅਰਬ ਜੌਲ ਕਬੀਲੇ ਤੋਂ ਡਰਦੇ ਸਨ। ਵਾਸੂਦੇਵ ਦੇ ਪੁਰਾਣੇ ਸਿੱਕਿਆਂ 'ਤੇ ਜੌਲ ਸਥਾਨ ਲਿਖਿਆ ਹੈ। ਆਖਰ ਜੌਲਾਂ ਨੂੰ ਵੀ ਆਪਣੇ ਭਾਈਚਾਰੇ ਦੇ ਨਾਲ ਗਜਨੀ ਅਤੇ ਕਾਬਲ ਆਦਿ ਦੇ ਖੇਤਰ ਛੱਡ ਕੇ ਭਾਰਤ ਵਿੱਚ ਆਉਣਾ ਪਿਆ। ਰਾਜਸਥਾਨ ਦੇ ਭਟਨੇਰ ਖੇਤਰ ਵਿੱਚ ਆ ਕੇ ਆਬਾਦ ਹੋ ਗਏ। ਇਹ ਭੱਟੀਆਂ ਨੂੰ ਵੀ ਆਪਣਾ ਭਾਈਚਾਰੇ ਵਿੱਚੋਂ ਸਮਝਦੇ ਹਨ। ਕਰਨਲ ਟਾਟ ਨੇ ਆਪਣੀ ਪੁਸਤਕ ਵਿੱਚ ਰਾਜਸਥਾਨ ਦੇ ਭੱਟੀਆਂ ਦਾ ਪਿਛੋਕੜ ਗਜਨੀ ਖੇਤਰ ਹੀ ਦੱਸਿਆ ਹੈ। ਇੱਕ ਦੰਦ ਕਥਾ ਅਨੁਸਾਰ ਇੱਕ ਵਾਰ ਕੁਝ ਜਾਦਵਾਂ ਨੇ ਕਿਸੇ ਦੁਰਭਾਸ਼ਾ ਰਿਸ਼ੀ ਨੂੰ ਮਖੌਲ ਕੀਤਾ ਸੀ। ਉਸ ਰਿਸ਼ੀ ਦੇ ਸਰਾਫ ਮਗਰੋਂ ਜੋ ਬੱਚਾ ਪੈਦਾ ਹੋਇਆ ਉਹ ਆਪਣੇ ਭਾਈਚਾਰੇ ਨਾਲੋਂ ਟੁੱਟ ਕੇ ਅੱਡ ਰਹਿਣ ਲੱਗ ਪਿਆ। ਉਸ ਨੇ ਆਪਣੇ ਨਾਮ ਅਤੇ ਆਪਣਾ ਨਵਾਂ ਗੋਤ ਰੱਖ ਲਿਆ। ਇਹ ਕਹਾਣੀ ਸਹੀ ਨਹੀਂ ਲੱਗਦੀ, ਕੇਵਲ ਕਲਪਤ ਹੈ। ਜਾਦਵ ਸ਼ਰਾਪ ਨੇ ਬਰਬਾਦ ਕੀਤੇ। ਜਦੋਂ ਅਮੀਰ ਤੈਮੂਰ ਨੇ 1398 ਈਸਵੀ ਵਿੱਚ ਜੈਸਲਮੇਰ ਅਤੇ ਭਟਨੇਰ ਦੇ ਖੇਤਰਾਂ ਨੂੰ ਤਬਾਹ ਕੀਤਾ ਤਾਂ ਜੌਲ ਜੱਟ ਆਪਣੇ ਭੱਟੀ ਭਾਈਚਾਰੇ ਪਾਸ ਲੁਧਿਆਣੇ ਜ਼ਿਲ੍ਹੇ ਵਿੱਚ ਆ ਗਏ। ਇਸ ਇਲਾਕੇ ਵਿੱਚ ਨਵਾਂ ਜੌਲਾਂ ਪਿੰਡ ਆਬਾਦ ਕੀਤਾ। ਕੁਝ ਜੌਲ ਮੋਗੇ ਅਤੇ ਜੀਰੇ ਦੇ ਇਲਾਕੇ ਵਿੱਚ ਆਬਾਦ ਹੋ ਗਏ। ਮੋਗੇ ਦੇ ਗਿੱਲਾਂ ਨੇ ਆਪਣੇ ਇਲਾਕੇ ਵਿੱਚ ਜੌਲਾਂ ਦੇ ਪੈਰ ਨਹੀਂ ਲੱਗਣ ਦਿੱਤੇ। ਗਿੱਲਾਂ ਨਾਲ ਲੜਾਈਆਂ ਤੋਂ ਤੰਗ ਆ ਕੇ ਜੌਲ ਬਗਿਆਣਾ, ਲੁਧਿਆਣਾ ਅਤੇ ਜੰਡਿਆਲਾ ਦਾ ਖੇਤਰ ਛੱਡ ਕੇ ਮਾਝੇ ਵਿੱਚ ਚਲੇ ਗਏ। ਕੁਝ ਦੁਆਬੇ ਵਿੱਚ ਜਾ ਵਸੇ। ਮਾਝੇ ਵਿੱਚ ਜੌਲਾਂ ਦਾ ਪ੍ਰਸਿੱਧ ਪਿੰਡ ਵਡਾਲਾ ਜੌਲ ਹੈ।
ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਖੇਤਰ ਵਿੱਚ ਜੌਹਲ ਜੱਟ ਕਾਫੀ ਹਨ। ਸਭ ਤੋਂ ਵੱਧ ਜੌਹਲ ਜੱਟ ਦੁਆਬੇ ਵਿੱਚ ਹਨ। ਦੁਆਬੇ ਵਿੱਚ ਜੌਹਲ ਅਤੇ ਜੰਡਿਆਲਾ ਦੋਵੇਂ ਜੌਹਲ ਜੱਟਾਂ ਦੇ ਬਹੁਤ ਹੀ ਪ੍ਰਸਿੱਧ ਪਿੰਡ ਹਨ। ਹੁਸ਼ਿਆਰਪੁਰ ਵਿੱਚ ਵੀ ਇਸ ਬਰਾਦਰੀ ਦਾ ਇੱਕ ਪਿੰਡ ਜੌਹਲ ਕਾਫੀ ਪ੍ਰਸਿੱਧ ਹੈ। ਜੌਹਲ ਨਾਮ ਦੇ ਪੰਜਾਬ ਵਿੱਚ ਕਾਫੀ ਪਿੰਡ ਹਨ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਰਬਾਰਾ ਸਿੰਘ ਵੀ ਜੌਹਲ ਜੱਟ ਸੀ। ਜੌਹਲ ਜੱਟ ਸਿਆਣੇ ਮਿਹਨਤੀ ਅਤੇ ਸੂਰਬੀਰ ਹੁੰਦੇ ਹਨ। ਦੁਆਬੇ ਵਿੱਚੋਂ ਬਹੁਤ ਸਾਰੇ ਜੌਹਲ ਜੱਟਾਂ ਅਮਰੀਕਾ ਅਤੇ ਕਨੇਡਾ ਆਦਿ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਤਰੱਕੀ ਬਹੁਤ ਕੀਤੀ, ਬਹੁਤ ਉੱਨਤੀ ਕੀਤੀ ਹੈ। ਪੰਜਾਬ ਵਿੱਚ ਜੌਹਲ ਜੱਟਾਂ ਦਾ ਇੱਕ ਛੋਟਾ ਗੋਤ ਹੀ ਹੈ। ਜੌਹਲ ਮਜ਼੍ਹਬੀ ਸਿੱਖ ਆਦਿ ਦਲਿਤ ਜਾਤੀਆਂ ਵਿੱਚ ਵੀ ਹਨ। ਪੰਜਾਬ ਵਿੱਚ ਸਾਰੇ ਜੌਹਲ ਸਿੱਖ ਹੀ ਹਨ। ਜੌਹਲ ਜੱਟਾਂ ਦਾ ਬਹੁਤ ਹੀ ਪ੍ਰਸਿੱਧ ਅਤੇ ਪ੍ਰਭਾਵਸ਼ਾਲੀ ਗੋਤ ਹੈ। ਜੌਹਲ ਵੀ ਜਾਦਵ ਬੰਸੀ ਭੱਟੀ ਕਬੀਲੇ ਦੀ ਇੱਕ ਸਾਖ ਹੈ। ਭੱਟੀਆਂ ਵਾਂਗ ਇਹ ਵੀ ਖਾੜਕੂ ਜੱਟ ਹਨ। ਇਹਨਾਂ ਨੇ ਅਫਗਾਨਿਸਤਾਨ ਦੇ ਕਈ ਖੇਤਰਾਂ 'ਤੇ ਕਾਫੀ ਸਮਾਂ ਰਾਜ ਕੀਤਾ ਸੀ। ਆਖਰ ਪੰਜਾਬ ਵਿੱਚ ਹੀ ਆਉਣਾ ਪਿਆ। ਜੌਹਲਾਂ ਦੇ ਵਡੇਰੇ ਜਾਦੂ ਰਿਗਦੇਵ ਦੇ ਸਮੇਂ ਤੋਂ ਹੀ ਸੰਪਤ ਸਿੰਧੂ ਪ੍ਰਦੇਸ਼ ਵਿੱਚ ਰਹਿੰਦੇ ਸਨ। ਪੂਰਬੀ ਪੰਜਾਬ ਵਿੱਚ ਜੌਹਲ ਜੱਟ ਸਿੱਖ ਹਨ, ਪਰ ਪੱਛਮੀ ਪੰਜਾਬ ਵਿੱਚ ਜੌਹਲ ਮੁਸਲਮਾਨ ਹਨ। ਸਰਦਾਰਾ ਸਿੰਘ ਜੌਹਲ ਮਹਾਨ ਵਿਦਵਾਨ ਅਤੇ ਆਰਥਿਕ ਮਾਹਰ ਹਨ। ਲਓ ਵੀਡੀਓ, ਇਹ ਜੀ ਇਹ ਜੌਹਲ ਜੱਟਾਂ ਦੀ ਵੀਡੀਓ। ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਇਸ ਨੂੰ ਦੱਬ ਕੇ ਸ਼ੇਅਰ ਕਰ ਦਿਓ ਅਤੇ ਨਾਲ ਲਾਈਕ ਕਰ ਦਿਓ। ਅਤੇ ਮੇਰੀ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।